हाँ जी, किदा जी, की हाल चाल जी आप सब दे। मैं इस टाइम जा रहा गड्डी का काम करवाण। एक्चुअली मेरी इनोवा की टाइमिंग बैल्ट की लाइट आ गई सी, तो मैं सोचा कि चलो अज इनोवा का काम करा लियाने है, क्योंकि तुहानू पता कई बार जाना पै जांदा किते, तो रब ना करे कि रास्ते दे विच किते गड्डी प्रॉब्लम दे देता। मैनू ओह चीज़ पसंद नहीं हैगी, क्योंकि खज्जल खुआरी भी ज़्यादा हुंदी आ। वैसे तो टाइमिंग बैल्ट लाइट आई नूं तां काफ़ी टाइम हो गया सीगा, मतलब कि महीना क होण वाला ही आ, पर मैं लेट हो गया सीगा करवाण नूं चेंज, क्योंकि मेरी ही खुद की गलती आ कि मैं लेट हो गया सीगा। तो इस टाइम जा रहा मैं गड्डी का काम करा, इधर साढ़े फगवाड़े कॉन्वेंट स्कूल के कोल है शीरा भाजी, तो उन्होंने कोल मैं गड्डी की टाइमिंग बैल्ट चेंज करवाण लगा हैगा आ। तो तुहानू भी नाले दिखाता हैगा कि गड्डी का किदा किदा टाइमिंग बैल्ट चेंज होंदी आ, तो की चीज़ करनी पैंदी हैगी आ। तो बस हुण इस टाइम शुगर मिल कोल पहुँच गया, तुहानू दिखा दिंदा हैगा आ। देखो तो जी इस टाइम शुगर मिल क्रॉस कर रहा है, थोड़े लैफ्ट साइड से शुगर मिल आ। देखो तो लाइट आ रही है ना, वो देखो जी टी बैल्ट लिखा हुआ टाइमिंग बैल्ट आ। हंडई का है कोसमो हंडई वाले, तो इन्हों के कोलो रास्ता मुड़दा लैफ्ट। अपने गड्डी दी टाइमिंग बेल्ट चेंज होने लगी हैगी आ। तो टाइमिंग बैल्ट चेंज करने लई तुहानू आह पार्ट खोलना पैना हैगा गड्डी दा। आ है कि अपने सीरा भाजी, किदा भाजी की हाल चाल जी, होर सुनाओ सेहता किदा जी? ठीक ठाक। मेरा मित्रों दा नंबर निकल गया सीगा, फिर मैं चाने कोलों नंबर लिया, तो मैं कहा भाजी दा नंबर तो दई। देखो जी इंदा हों अंदरों की टाइमिंग बैल्ट, रबड़ की ही होंगी टाइमिंग बैल्ट, यदि तो उपर ही लगी होंगी आ। टाइमिंग आ निशान होंगे जी, एक आ निशान हों क्रिंक का, तो पंप का इधर हों निशान इधर पास आ जाओ, क्रिंक का आ थले नीचे हों टक लगा इधर पास आ जाओ, इधर पास आ हों क्रिंक का निशान इतने आता, तो आ हों जी इन्होंने दोनों मैचिंग करना, इतने पंप का हों जी। तो यह भाजी आप टाइमिंग बैल्ट की जो लाइट आ जाए आप कितने किलोमीटर बाद चेंज करा लेनी चाहिए भाजी? जी तो ओरिजिनल है जी, वो तो 1.5 लाख तो 5000 उपर भी चल जाए कोई चक्कर नहीं है। ठीक है भाजी, 2-4 हज़ार चल जाए कोई चक्कर नहीं है। बाय चांस जे कह लो कि टाइमिंग बैल्ट टुट जाए गड्डी दे विच, हां जी हां जी, ते ओदा फिर खर्चा काफी वध जांदा होणा? हां जी हां जी, बाल बूल टुट जांदे, इहदे बाल बूल बिंगे हो जांदे, केमा टुट जांदियां आ, तां काफी नुकसान हो जांदा। ठीक है जी, ते मतलब ए आ कि आपां नूं जदों टाइमिंग बैल्ट दी लाइट आ जावे ते आपां नूं कुछ थोड़ा चिर हां चेंज करा लेनी चाहीदी। हां जी हां जी हां जी, करा लेनी चाहीदी। वायरिंग होंदा ये कई बार आवाज़ करना पैंदा, इन्हें भी चेंज कर देना चाहिए। नहीं फिलहाल तो सही है, वायरिंग सही है, लेकिन कोई आवाज़ नहीं करता, सही है। डीजल पंप का पाइप खोल लिया है भाजी ने, डीजल फेरन का यह मतलब होंगे कि थोड़ा साफ सफाई हो जाए, जी कोई मिट्टी मुट्टी जमी तुम देखा पहला भाई ने प्रेशर भी मारता, तो हूँ डीजल ना साफ कर रहे है कि साफ ज़्यादा हो जाता है, जी मिट्टी जमी जमी होंगी वह भी निकल जाए। वैसे ज़्यादातर कई मकैनिक नहीं करते होंगे, क्योंकि उन्होंने होंगे कि फटाफट काम नबेड़ो, पर इतने आप आए हुए हैं शीरे भाजी के कोल, तसली के नाल पूरा काम करते हैं,
ਆਪਣੀ ਗੱਡੀ ਸਮਝ ਕੇ ਕੰਮ ਕਰਦੇ ਹੈ, ਇਹ ਨਹੀਂ ਕਿ ਕਸਟਮਰ ਦੀ ਗੱਡੀ, ਆਪਣੀ ਗੱਡੀ ਸਮਝ ਕੇ ਕੰਮ ਕਰਦੇ ਭਾਅ ਜੀ। ਆਪਾਂ ਆਹ ਗੇਟਸ ਕੰਪਨੀ ਦੀ ਪਾ ਰਹੇ ਹਾਂ ਕਿ ਟਾਈਮਿੰਗ ਬੈਲਟ, ਮਤਲਬ ਕਿ ਕੰਪਨੀ ਦੀ ਬੈਲਟਾਂ ਤੋਂ ਬਾਅਦ ਆਹ ਬੈਲਟ ਸਾਨੂੰ ਵਧੀਆ ਆਉਂਦੀ ਹੈਗੀ ਆ। ਅਤੇ ਭਾਅ ਜੀ ਹੁਣ ਪਾਉਣ ਲੱਗੇ ਹੈਗੇ ਬੈਲਟ ਇਹ, ਅਤੇ ਤੁਹਾਨੂੰ ਮੈਂ ਕਿਹਾ ਦਿਖਾ ਦੇਵਾਂ ਕਿ ਬੈਲਟ ਆਪਾਂ ਕਿਹੜੀ ਕੰਪਨੀ ਦੇ ਪਾ ਰਹੇ ਹੈਗੇ। ਇਹਦੇ ਦੰਦੇ ਪੂਰੇ ਦੇਖ ਕੇ ਪਾਉਣੀ ਪੈਂਦੀ ਬੈਲਟ ਕੀ ਕਿਸ ਹਿਸਾਬ ਦੇ ਨਾਲ ਪਾਉਣੀ ਹੈਗੀ ਆ, ਕਿਉਂਕਿ ਆਹ ਤੁਸੀਂ ਦੇਖ ਸਕਦੇ ਹੈਗੇ ਇੱਥੇ ਗਰਾਰੀ 'ਤੇ ਵੀ ਦੰਦੇ ਬਣੇ ਹੈਗੇ ਆ ਅਤੇ ਬੈਲਟ ਦੇ ਵਿੱਚ ਵੀ ਦੰਦੇ ਜਿਹੇ ਬਣੇ ਹੈਗੇ ਆ। ਇਹ ਬਿਲਕੁਲ ਟਿਕਾ ਕੇ ਪਾਉਣੀ ਪੈਂਦੀ ਆ। ਆਹ ਦੇਖੋ ਥੱਲੋਂ ਤਾਂ ਬੈਲਟ ਚੜ ਗਈ ਆ, ਅਤੇ ਭਾਅ ਜੀ ਉੱਥੋਂ ਦੀ ਉਹਦੇ ਲੋਕ ਹੱਸਦੇ ਪਏ ਹੈਗੇ ਬੈਲਟ ਬੈਰਿੰਗ ਨੂੰ। ਦੇਖੋ ਤਾਂ ਜੀ ਬੈਲਟ ਪੈ ਗਈ ਹੈਗੀ ਇਹਦੀ ਇਨੋਵਾ ਦੀ। ਕਵਰ ਆਪਾਂ ਹੁਣ ਫਿੱਟ ਕਰਤਾ ਹੈਗਾ ਜੀ, ਜ਼ਿਆਦਾ ਨਹੀਂ ਟਾਈਮ ਲੱਗਦਾ ਹੈਗਾ, ਥੋੜ੍ਹਾ ਜਿਹਾ ਹੀ ਟਾਈਮ ਲੱਗਦਾ ਹੈਗਾ ਫਿੱਟ ਕਰਨ ਨੂੰ। ਆਪਾਂ ਹੁਣ ਮਾੜਾ ਜਿਹਾ ਏਅਰ ਫਿਲਟਰ 'ਤੇ ਹਵਾ ਮਰਵਾਉਣ ਲੱਗੇ ਹੈਗੇ ਹਾਂ। ਮੈਂ ਕਿਹਾ ਕਿਉਂਕਿ ਗੱਡੀ ਜਦੋਂ ਆਪਣੀ 1000 ਕਿਲੋਮੀਟਰ ਚੱਲ ਜਾਂਦੀ ਹੈਗੀ ਆ, ਅਤੇ ਏਅਰ ਫਿਲਟਰ 'ਤੇ ਹਵਾ ਮਰਵਾ ਲੈਣੀ ਚਾਹੀਦੀ ਹੈਗੀ ਆ, ਕਿਉਂਕਿ ਕਈ ਬੰਦੇ ਮੈਂ ਦੇਖੇ ਹੈਗੇ ਕਿ ਸਰਵਿਸ ਟੂ ਸਰਵਿਸ ਹੀ ਗੱਡੀ ਦਾ ਏਅਰ ਫਿਲਟਰ ਸਾਫ਼ ਕਰਵਾਉਂਦੇ ਹੈਗੇ, ਪਰ ਆਪਾਂ ਨੂੰ ਇਹ 1000 ਕਿਲੋਮੀਟਰ ਬਾਅਦ ਸਾਫ਼ ਕਰਵਾ ਲੈਣਾ ਚਾਹੀਦਾ। ਉਹਦੇ ਨਾਲ ਹੈਗਾ ਕਿ ਗੱਡੀ ਆਪਣੀ ਸਮੂਥ ਚੱਲਦੀ ਰਹਿੰਦੀ ਆ। ਅਤੇ ਇਨੋਵਾ ਦਾ ਦੇਖਾਂਗੇ ਤੁਹਾਨੂੰ, ਵੈਸੇ ਏਅਰ ਫਿਲਟਰ ਉੱਪਰ ਖੋਲ ਜਾਂਦਾ, ਪਰ ਇਹ ਆਪਾਂ ਹੁਣ ਪੂਰਾ ਪ੍ਰੋਪਰ ਖੋਲ੍ਹ ਕੇ ਸਾਫ਼ ਕਰਵਾਵਾਂਗੇ। ਤੁਸੀਂ ਵੈਸੇ ਜੇ ਨਰਾਸੇ 'ਚ ਕਿਤੇ ਜਾਂਦੇ ਪਏ ਆ ਜਾਂ 1000 ਕਿਲੋਮੀਟਰ ਬਾਅਦ ਤੁਸੀਂ ਜਿਹੜੇ ਟਾਇਰਾਂ ਦੇ ਪੈਂਚਰ ਵਗੈਰਾ ਲਾਉਂਦੇ ਆ, ਤੁਸੀਂ ਉਹਨਾਂ ਦੀ ਸ਼ੋਪ 'ਤੇ ਜਾ ਕੇ ਵੀ ਆਪਣੇ ਆਪ ਫਿਲਟਰ ਖੋਲ੍ਹ ਕੇ ਅਤੇ ਪ੍ਰੈਸ਼ਰ 'ਤੇ ਹਵਾ ਮਰਵਾ ਸਕਦੇ, ਕਿਉਂਕਿ ਇੰਨਾ ਔਖਾ ਨਹੀਂ ਹੈਗਾ ਇਹਦਾ ਖੋਲ੍ਹਣਾ ਫਿਲਟਰ। ਆਹ ਦੇਖੋ ਜੀ ਹੁਣ ਆਪਾਂ ਫਿਲਟਰ ਖੋਲ੍ਹ ਲਿਆ ਹੈਗਾ, ਦੇਖੋ ਫਿਲਟਰ ਏਅਰ ਫਿਲਟਰ ਹੈ ਜੀ ਇਹ ਇਨੋਵਾ ਦਾ। ਦੇਖੋ ਤਾਂ ਜੀ ਇਹਦੇ ਵਿੱਚ ਮਿੱਟੀ ਹੈਗੀ ਹਲੇ, ਆਹ ਥੱਲੇ ਵੀ ਦੇਖੋ ਤੁਸੀਂ। ਵੈਸੇ ਤਾਂ ਆਪਾਂ ਹੁੰਦੇ ਹੀ ਖੋਲ੍ਹ ਸਕਦੇ ਹੈਗੇ, ਪਰ ਆਪਾਂ ਨੂੰ ਆਹ ਚੀਜ਼ ਦੇ ਨਾਲ ਖੋਲ੍ਹਣਾ ਚਾਹੀਦਾ ਹੈਗਾ ਆ, ਕਿਉਂਕਿ ਇਹ ਖੋਲ੍ਹਣ ਦੇ ਨਾਲ, ਕਿਉਂਕਿ ਸਰਦੀਆਂ ਦੇ ਵਿੱਚ ਪਾਈਪ ਥੋੜ੍ਹੇ ਹਾਰਡ ਹੋ ਜਾਂਦੇ ਨਾ, ਉਸ ਕਰਕੇ ਹੈਗਾ। ਦੇਖੋ ਤਾਂ ਜੀ ਕਿੱਦਾਂ ਹਵਾ ਮਿੱਟੀ ਨਿਕਲਦੀ ਪਈ ਹੈਗੀ। ਤਾਂ ਕਹਿੰਦੇ ਹੈਗੇ ਕਿ ਫਿਲਟਰ ਸਾਫ਼ ਕਰਵਾ ਲੈਣਾ ਚਾਹੀਦਾ 1000 ਕਿਲੋਮੀਟਰ ਬਾਅਦ। ਇਕੱਲਾ ਫਿਲਟਰ 'ਤੇ ਨਹੀਂ ਹਵਾ ਮਰਵਾਉਣੀ ਚਾਹੀਦੀ ਆਪਾਂ ਨੂੰ, ਅਤੇ ਆਪਾਂ ਦਿਖਾਉਂਦੇ ਹੁਣ ਜਿਹੜਾ ਫਿਲਟਰ ਦਾ ਬੋਕਸ ਹੈਗਾ ਉੱਤੇ ਵੀ ਹਵਾ ਮਰਵਾਉਣੀ ਪੈਂਦੀ ਆ। ਏਅਰ ਫਿਲਟਰ ਵੀ ਸਾਫ਼ ਕਰਵਾਉਣਾ ਜ਼ਰੂਰੀ ਆ, ਤੁਸੀਂ 1000 ਕਿਲੋਮੀਟਰ ਬਾਅਦ ਏਅਰ ਫਿਲਟਰ ਸਾਫ਼ ਜ਼ਰੂਰ ਕਰਵਾਓ। JS ਮੋਟਰ ਸ਼ੀਰਾ, ਅਤੇ ਭਾਅ ਜੀ ਦਾ ਨੰਬਰ ਦੇਖ ਲਓ 9815567893। ਅਤੇ ਤੁਸੀਂ ਭਾਅ ਜੀ ਨੂੰ ਫੋਨ ਕਰਕੇ ਵੀ ਆ ਸਕਦੇ ਹੈਗੇ ਪਹਿਲਾਂ। ਇੰਨਾ ਔਖਾ ਨਹੀਂ ਹੈਗਾ ਇਹ ਫਿਲਟਰ ਫਿੱਟ ਕਰਨਾ ਜਾਂ ਖੋਲ੍ਹਣਾ, ਕਿਉਂਕਿ ਮੈਂ ਤਾਂ ਆਪ ਹੀ ਖੋਲ੍ਹ ਕੇ ਸਾਫ਼ ਕਰਵਾ ਲੈਂਦਾ ਹੁੰਦਾ ਫਿਲਟਰ ਇਹਦਾ। ਆਹ ਦੇਖੋ 3 ਲੋਕ ਆ ਸਿਰਫ, ਭੁੱਖ ਵੀ ਲੱਗੀ ਹੈਗੀ ਆ, ਸਵੇਰ ਦਾ ਕੁਛ ਖਾਧਾ ਵੀ ਨਹੀਂ ਹੈਗਾ ਮੈਂ, ਅਤੇ ਨਾਲ ਮੈਂ ਲੈ ਕੇ ਆਇਆ ਹੈਗਾ ਜੀ ਸੈਂਡਵਿਚ। ਅਤੇ ਟਾਈਮ ਤਾਂ ਕਹਿ ਲਓ ਇਸ ਟਾਈਮ 2 ਵਜਣ ਲੱਗੇ ਹੈਗੇ ਆ, ਅਤੇ ਪਰ ਆਪਣਾ ਸਵੇਰ ਦਾ ਬ੍ਰੇਕਫਾਸਟ ਹੁਣ ਸਟਾਰਟ ਹੋਣ ਲੱਗਾ ਹੈਗਾ। ਦੇਖੋ ਤਾਂ ਜੀ ਸੈਂਡਵਿਚ ਆ ਜਾਓ, ਜਿਹਨੇ ਖਾਣਾ ਤਾਂ ਸੈਂਡਵਿਚ ਵੀ, ਕਿਉਂਕਿ ਮੈਂ ਉੱਠਿਆ ਲੇਟ ਅਤੇ ਤਾਂ ਕਰਕੇ ਹੋ ਗਿਆ, ਕਿਉਂਕਿ 2 ਵਜ ਚੱਲੇ ਹੈਗੇ ਇਸ ਟਾਈਮ, ਅਤੇ ਕੁਛ ਖਾਧਾ ਹੈ ਨਹੀਂ ਸੀਗਾ, ਚਾਹ ਤੱਕ ਨਹੀਂ ਪੀਤੀ ਮੈਂ, ਅਤੇ ਹੁਣ ਮੈਂ ਕਹਿ ਲਓ ਕਿ ਸੈਂਡਵਿਚ ਖਾ ਲਿਆ ਆ, ਥੋੜ੍ਹਾ ਜਿਹਾ ਢਿੱਡ ਨੂੰ ਸਹਾਰਾ ਰਹੂਗਾ ਕਿ ਹਾਂ ਵੀ ਕੁਛ ਖਾਧਾ ਹੋਇਆ ਆ। ਅਤੇ ਉਹ ਖੜ੍ਹੀ ਗੱਡੀ ਆਪਣੀ, ਉਹ ਦੇਖੋ ਜੀ ਪਿੱਛੇ, ਅਤੇ ਆਹ ਲੋਕੇਸ਼ਨ ਤੁਸੀਂ ਦੇਖ ਲਓ ਮੇਰੇ ਪਿੱਛੇ, ਸਾਹਮਣੇ ਹੀ ਹੈਗਾ ਆ ਮੇਨ GT ਰੋਡ। ਅਤੇ ਖਾ ਕੇ ਤੁਹਾਨੂੰ ਮੈਂ ਮਿਲਦਾ ਹੈਗਾ ਸੈਂਡਵਿਚ, ਠੀਕ ਹੈ ਜੀ, ਓਕੇ ਜੀ, ਮਿਲਦੇ ਹਾਂ ਜੀ ਦੁਬਾਰਾ। ਗੱਡੀ ਦਾ ਕੰਮ ਹੋ ਹੀ ਗਿਆ ਇੱਕ ਤਰ੍ਹਾਂ ਦਾ, ਬਸ ਥੱਲੋਂ ਦੀ ਚੈੱਕ ਕਰਵਾਉਣੀ ਹੈਗੀ। ਆਪਾਂ ਹੁਣ ਚੱਲੇ ਹਾਂ ਜੀ ਟਰਾਈ ਲੈਣ ਗੱਡੀ ਦੀ,
ਕੋਈ ਹੋਰ ਕੋਈ ਤਾਂ ਨਹੀਂ, ਕੋਈ ਵਾਜਾ ਵੁਜਾ ਜਾਂ ਕੋਈ ਆਉਂਦੀ ਹੈਗੀਆਂ। ਅਤੇ ਸੀਰਾ ਭਾਅ ਜੀ ਗੱਡੀ ਚਲਾ ਰਹੇ ਹੈਗੇ ਆ, ਭਾਅ ਜੀ ਚੈੱਕ ਕਰੋਗੇ ਕਿ ਗੱਡੀ 'ਤੇ ਕੋਈ ਹੈ ਨਹੀਂ, ਆਵਾਜ਼ ਵੂਜ ਆਉਂਦੀ, ਕਿਉਂਕਿ ਗੇੜਾ ਇੱਕ ਲਾ ਕੇ ਦੇਖ ਲਈਦਾ ਵਧੀਆ ਰਹਿੰਦਾ ਆ। ਹਾਂ ਸਤਨਾਮ ਵੀ ਆ ਗਿਆ ਇਸ ਟਾਈਮ ਇੱਥੇ ਗੱਡੀ ਲੈ ਕੇ। ਹਾਂ ਆਪਣੇ ਸਤਨਾਮ ਭਰਾ ਵੀ ਆ ਗਿਆ ਆਪਣੇ ਨੂੰ, ਆਪਾਂ ਬੁਲਾਇਆ ਸੀਗਾ। ਕਿੱਦਾਂ ਮਹਾਰਾਜ, ਕੀ ਹਾਲ ਚਾਲ ਜੀ? ਠੀਕ ਠੀਕ ਠਾਕ ਆ ਹੀ ਗਏ ਹੈ। ਹੋਰ ਗੱਡੀ ਦਾ ਕੰਮ ਕਰਾ ਲਿਆ ਹੈਗਾ ਆ? ਮੈਂ ਕਰਾ ਲਈਏ ਗੱਡੀ ਦਾ ਕੰਮ। ਉਹ ਅੱਜ ਪੱਗ ਨਹੀਂ ਬੰਨੀ? ਅੱਜ ਮੁੰਡਾ ਕਹਿੰਦਾ ਕੀ ਜੀ, ਅੱਜ ਰਿਲੈਕਸ ਡੇ ਹੈਗਾ ਆ, ਅਤੇ ਤਾਂ ਕਰਕੇ ਅੱਜ ਸਤਨਾਮ ਸਿੰਘ ਜੀ ਨੇ ਪੱਗ ਨਹੀਂ ਬੰਨੀ ਹੈਗੀ। ਧੁੱਪ ਵੀ ਬਹੁਤ ਜ਼ਿਆਦਾ ਹੈਗੀ ਆ, ਅਤੇ ਤੁਹਾਨੂੰ ਸਤਨਾਮ ਦੀ ਵੀ ਗੱਡੀ ਦਿਖਾਉਂਦਾ ਹੈਗਾ, ਸਤਨਾਮ ਭਰਾ ਨੇ ਵੀ ਗੱਡੀ ਲਈ ਹੈਗੀ ਹੈ। ਅਤੇ ਕਮੈਂਟਾਂ ਦੇ ਵਿੱਚ ਸਤਨਾਮ ਨੂੰ ਵਧਾਈਆਂ ਦਿਓ, ਗੱਡੀ ਦੀ ਇਹਨੇ ਇਨੋਵਾ ਲਈ ਹੈਗੀ ਆ ਜੀ, 15 ਮਾਡਲ। ਅਤੇ ਤੁਹਾਨੂੰ ਹੁਣ ਆਪਾਂ ਗੱਡੀ ਵੀ ਦਿਖਾਉਂਦੇ ਹਾਂ ਸਤਨਾਮ ਦੀ ਵੀ। ਇਹ ਕੋਈ ਕੰਮ ਕਰਾਉਣ ਨਹੀਂ ਆਇਆ ਹੈਗਾ, ਮੈਨੂੰ ਮਿਲਣ ਨਹੀਂ ਆਇਆ ਹੈਗਾ, ਫੋਨ ਆਇਆ ਸੀਗਾ ਇਹਦਾ। ਠੀਕ ਹੈ ਜੀ, ਤਾਂ ਆਇਆ ਤੋਂ ਗੱਡੀ ਦਿਖਾਈ ਆ ਹੁਣ ਸਤਨਾਮ ਦੀ। ਆ ਆਪਣੇ ਸਤਨਾਮ ਭਰਾ ਦੀ ਗੱਡੀ, ਇਨੋਵਾ 15 ਮਾਡਲ ਲਈ ਹੈਗੀ ਆ। ਦੇਖੋ ਤਾਂ ਜੀ ਹੈਗੇ ਨਾ ਆਂਡਾ ਪੀਸ ਗੱਡੀ ਪੂਰੀ। ਅਲੋਏ ਵੀ ਇੱਥੇ ਪਿਆ ਹੈਗਾ ਜੀ, 17 ਇੰਚੀ ਅਲੋਏ ਪਿਆ ਆ। ਦੇਖੋ ਤਾਂ ਅਲੋਏ ਵੀ ਕਿੰਨਾ ਸੋਹਣਾ ਪਾਇਆ ਹੈਗਾ, ਪਲਾਟੀ ਦਾ ਅਲੋਏ ਆ ਇੱਥੇ ਪਿਆ ਹੋਇਆ, 17 ਇੰਚੀ ਅਲੋਏ ਪਾਇਆ ਗੱਡੀ 'ਤੇ। ਪਿੱਛੋਂ ਵੀ ਦਿਖਾਉਂਦੇ ਹਾਂ, ਪਿੱਛੋਂ ਵੀ ਆਹ LED ਲਾਈਟਸ ਪਾਈਆਂ ਹੋਈਆਂ। ਅਗਰ ਕਿਸੇ ਨੂੰ ਗੱਡੀ ਇਹ ਇਨੋਵਾ ਟੈਕਸੀ ਲਈ ਲੋੜ ਹੋਵੇ ਤਾਂ ਜ਼ਰੂਰ ਦੱਸਿਓ, ਦਿੱਲੀ ਏਅਰਪੋਰਟ ਵੀ ਜਾਣਾ ਹੋਵੇ ਤਾਂ ਜ਼ਰੂਰ ਦੱਸਿਓ, ਕਿਉਂਕਿ ਬੰਦਾ ਵੀ ਸਾਡਾ ਬਹੁਤ ਨਾਈਸ ਹੈਗਾ ਆ, ਸਤਨਾਮ ਸਿੰਘ ਜੀ ਖੁਦ ਹੀ ਜਾਂਦੇ ਹੈਗੇ ਆ। ਅਤੇ ਗੱਡੀ ਵੀ ਤੁਸੀਂ ਦੇਖ ਲਈ ਹੈਗੀ, ਸਾਫ਼ ਸੁਥਰੀ ਹੈਗੀ। ਤੁਹਾਨੂੰ ਅੰਦਰੋਂ ਵੀ ਗੱਡੀ ਦਿਖਾਉਂਦੇ, ਸਤਨਾਮ ਖੁੱਲ੍ਹੀ ਗੱਡੀ ਦਾ ਲੋਕ, ਤੁਹਾਨੂੰ ਆਪਾਂ ਹੁਣੇ ਅੰਦਰੋਂ ਵੀ ਦਿਖਾਉਂਦੇ ਹੈਗੇ ਗੱਡੀ। ਦੇਖੋ ਤਾਂ ਜੀ ਗੱਡੀ ਦੇਖ ਲਓ, ਪੂਰੀ ਸਾਫ਼ ਸੁਥਰੀ ਆ। ਕੈਪਟਨ ਸੀਟਾਂ ਇਹ 'ਤੇ ਲੱਗੀਆਂ ਹੈਗੀਆਂ। ਇਹ ਹੈਗੀ ਆ ਜੀ 6+1 ਇਨੋਵਾ। ਅਤੇ ਜ਼ਰੂਰ ਕੰਟੈਕਟ ਕਰੀਓ ਤੁਸੀਂ, ਮੇਰੀ ਦੂਸਰੀ ID ਵੀ ਦੇਖੀ ਹੋਣੀ ਆ ਫੇਸਬੁੱਕ 'ਤੇ, ਵਿਰਦੀ ਟੂਰ ਐਂਡ ਟਰੈਵਲ ਦੇ ਨਾਂ ਤੋਂ। ਤੁਸੀਂ ਕਾਲ ਕਰਕੇ ਇੱਥੋਂ ਦੀ ਬੁਕਿੰਗ ਕਰ ਸਕਦੇ ਹੈਗੇ ਇਸ ਇਨੋਵਾ ਦੀ। ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਜਾਣਾ ਹੋਵੇ, ਦਿੱਲੀ ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ, ਚੰਡੀਗੜ੍ਹ ਏਅਰਪੋਰਟ, ਬਾਕੀ ਦਿੱਲੀ ਆਉਂਦਾ ਵੀ ਜੇ ਜਾਣਾ ਹੋਵੇ ਕਿਸੇ ਦੇ ਘਰ ਵੀ, ਅਤੇ ਤਾਂ ਵੀ ਆਪਣੇ ਨੂੰ ਇਹ ਗੱਡੀ ਇਨੋਵਾ ਅਵੇਲੇਬਲ ਆ। ਗੱਡੀ ਤਾਂ ਤੁਸੀਂ ਦੇਖ ਲਈ ਆ, ਅਤੇ ਹੁਣ ਜੇ ਅਗਰ ਲੋੜ ਹੋਈ ਗੱਡੀ ਦੀ, ਠੀਕ ਹੈ ਜੀ, ਅਤੇ ਜ਼ਰੂਰ ਕਾਲ ਕਰੀਓ ਆਪਾਂ ਨੂੰ। ਅਤੇ ਆਹ ਦੇਖੋ ਇੱਥੇ ਇਸ ਟਾਈਮ ਖੜ੍ਹੇ ਹੈਗੇ, ਪੈਸੇ ਆ ਹੋਇਆ, ਕਿਤੇ ਉਸ ਵੀ ਹੈਗੀ, ਆਪਣੇ ਬੰਦਿਆਂ ਦੀ ਹੀ ਆ, ਟੈਕਸੀ ਚੱਲਦੀ ਹੈ ਵੀ। ਗੱਡੀ ਕੋਈ ਵੀ ਲੋੜ ਹੋਵੇ, ਇਨੋਵਾ, ਇਟਿਓਸ, ਟੈਂਪੂ ਟਰੈਵਲ ਦੀ ਲੋੜ ਹੋਵੇ ਤਾਂ ਕੰਟੈਕਟ ਕਰੀਓ ਤੁਸੀਂ ਮੇਰੀ ਉਹ ਲਈ, ਵਿਦ ਟੂਰ ਐਂਡ ਟਰੈਵਲ ਵਾਲੀ ID 'ਤੇ ਜਾ ਕੇ, ਉੱਥੇ ਨੰਬਰ ਬਕਾਇਦਾ ਲਿਖਿਆ ਹੈਗਾ ਆ, ਅਤੇ ਉਹ ਵਾਲਾ ਨੰਬਰ ਮੇਰੇ ਭਰਾ ਦੇ ਕੋਲ ਹੁੰਦਾ ਆ, ਅਤੇ ਤੁਸੀਂ ਉੱਥੇ ਕਾਲ ਕਰਕੇ ਗੱਡੀ ਦੀ ਬੁਕਿੰਗ ਕਰਾ ਸਕਦੇ ਹੈਗੇ ਆ, ਜਿੱਥੇ ਮਰਜ਼ੀ ਜਾਣ ਲਈ ਵੀ। ਠੀਕ ਹੈ ਜੀ, ਅਤੇ ਆਪਾਂ ਤੁਹਾਨੂੰ ਦੁਬਾਰਾ ਮਿਲਦੇ ਹੈਗੇ, ਗੱਡੀ ਥੋੜ੍ਹਾ ਚੈੱਕ ਕਰਾ ਲਈਏ ਕੀ ਪ੍ਰੋਬਲਮ ਹੈਗੀ ਥੱਲੋਂ ਦੀ ਵੀ, ਗਰੀਸ ਕਰਵਾ ਲਈਏ ਪਹਿਲਾਂ ਤਾਂ, ਅਤੇ ਦੇਖ ਲਈਏ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਹੋਰ। ਗੱਡੀ ਇਸ ਟਾਈਮ ਡੱਗ ਦੇ ਥੱਲੇ ਖੜ੍ਹੀ ਕੀਤੀ ਆ, ਅਤੇ ਆਹ ਤੁਹਾਨੂੰ ਦਿਖਾਉਂਦੇ ਹਾਂ ਭਾਅ ਜੀ, ਗੱਡੀ ਦੇ ਥੱਲੇ ਬੜਿਆ ਪਿਆ ਭਾਅ ਜੀ, ਇਸ ਟਾਈਮ ਗਰੀਸ ਕਰਦੇ ਪਏ ਹੈਗੇ ਗੱਡੀ, ਸ਼ਾਫਟ ਕਰਦੇ ਪਏ ਨਾ ਭਾਅ ਜੀ, ਸ਼ਾਫਟ ਗਰੀਸ ਕਰਦੇ ਪਏ ਆ। ਆਹ ਦੇਖ ਲਓ ਗੱਡੀ ਦੇ ਥੱਲੇ ਬੜੇ ਪਏ ਭਾਅ ਜੀ, ਆਹ ਮੈਟ ਰੱਖਿਆ ਸੀਗਾ ਥੱਲੇ ਮੈਂ, ਪਜਾਮਾ ਗੰਦਾ ਨਾ ਹੋਈ ਆਪਣਾ। ਗੱਡੀ ਪਿੱਛੇ ਕਰ ਰਹੇ ਹਾਂ ਅਤੇ ਬੰਦਾ ਆਪਾਂ ਕੱਢ ਰਹੇ ਹਾਂ ਬਾਹਰ, ਗੱਡੀ ਦੇ ਥੱਲੇ ਜਿਹੜਾ ਲਪਾਇਆ ਹੋਇਆ ਸੀਗਾ। ਉਹ ਦੇਖੋ ਜੀ, ਆ ਜਾਓ ਮਹਾਰਾਜ, ਆਹ ਦੇਖੋ ਜੀ, ਆਹ ਭਾਅ ਜੀ ਗੱਡੀ ਦੇ ਥੱਲੇ ਬੜੇ ਹੋਏ ਸੀਗੇ, ਅਤੇ ਇਹਨਾਂ ਨੇ ਆਹ ਗਰੀਸ ਕੀਤੀ ਹੈਗੀ, ਗਰੀਸ ਵਾਲੀ ਗੰਨ ਹੈਗੀ ਹੈ ਭਾਅ ਜੀ, ਦਿਖਾਈ ਗਰੀਸ ਵਾਲੀ ਗੰਨ। ਤੁਹਾਨੂੰ ਆਪਾਂ ਹੁਣ ਗਰੀਸ ਵਾਲੀ ਗੰਨ ਵੀ ਦਿਖਾਉਂਦੇ ਹਾਂ, ਆਹ ਵਾਲੀ ਹੁੰਦੀ ਹੈ ਜੀ ਗਰੀਸ ਵਾਲੀ ਗੰਨ, ਜਿਹਦੇ ਨਾਲ ਗਰੀਸ ਕਰਦੇ ਹੈਗੇ ਆ, ਕਿਉਂਕਿ ਪ੍ਰੋਪਰ ਇਹਦੇ ਨਾਲ ਹੁੰਦੀ ਹੈਗੀ ਗਰੀਸ। ਅਤੇ ਆਪਾਂ ਹੁਣ ਗੱਡੀ ਦਾ ਕੰਮ ਕਰਵਾ ਲਿਆ ਹੈਗਾ ਜੀ ਸ਼ੇਰੇ ਭਾਅ ਜੀ ਦੇ ਕੋਲੋਂ, ਅਤੇ ਆਹ ਭਾਅ ਜੀ ਹੁਣ ਦੀ ਟੀਮ ਹੈਗੀ ਆ, ਹੈਗੀ ਸ਼ਰਮਾਉਂਦੇ ਪਿਆ ਥੋੜ੍ਹਾ ਜਿਹਾ, ਆ ਜਾ ਭਾਅ ਜੀ ਸ਼ਰਮਾਓ ਨਾ, ਆ ਜਾਓ। ਆਹ ਸ਼ੇਰੇ ਭਾਅ ਜੀ ਹੁਣਾਂ ਦੀ ਟੀਮ ਆ, ਅਤੇ ਤੁਸੀਂ ਇੱਥੇ ਗੱਡੀ ਦਾ, ਜਿਹੜੀ ਮਰਜ਼ੀ ਗੱਡੀ ਦਾ ਕੰਮ ਕਰਵਾਉਣਾ ਹੋਵੇ, ਠੀਕ ਆ, ਭਾਅ ਜੀ ਕੋਲ ਆ ਸਕਦੇ ਹੈਗੇ ਆ। ਅਤੇ ਜਿਹੜਾ ਸਾਡਾ ਵਲੋਗ ਦੇਖ ਕੇ ਭਾਅ ਜੀ ਕੋਲ ਕੰਮ ਕਰਵਾਉਣ ਆਊਂਗਾ, ਅਤੇ ਜ਼ਰੂਰ ਦੱਸਿਓ ਭਾਅ ਜੀ ਨੂੰ ਕਿ ਅਸੀਂ ਅਮਨਵੀਰ ਜੀ ਦਾ ਵਲੋਗ ਦੇਖ ਕੇ ਆਏ ਹੈਗੇ। ਅਗਰ ਗੱਡੀ ਦਾ ਭਾਅ ਜੀ ਜ਼ਿਆਦਾ ਕੰਮ ਹੁੰਦਾ ਸਮਝ ਲਓ ਕਰਵਾਉਂਦੇ ਹਾਂ,
ਤੇ ਕਿਦਾਂ ਅਗਰ ਕੋਈ ਮੇਰਾ ਨਾਮ ਲੈ ਕੇ ਵਲੌਗ ਦੇਖ ਕੇ ਕੋਈ ਆਊਗਾ ਕਿਦਾਂ ਲੈਸ ਦਿੱਤੀ ਜਾਊਗੀ ਉਹਨੂੰ ਭਾਜੀ? ਹਾਂ ਜੀ ਜ਼ਰੂਰ ਜੀ ਜ਼ਰੂਰ। ਆ ਦੇਖ ਲਓ ਭਾਜੀ ਨੇ ਕਹਿਤਾ ਅਗਰ ਤੁਹਾਡੀ ਗੱਡੀ ਦਾ ਜ਼ਿਆਦਾ ਕੰਮ ਕਰਵਾਉਣ ਵਾਲਾ ਹੋਊਗਾ ਨਾ ਤੇ ਭਾਜੀ ਤੁਹਾਨੂੰ ਜ਼ਰੂਰ ਲੈਸ ਦਊਗੇ, ਠੀਕ ਹੈ ਜੀ, ਅਗਰ ਤੁਸੀਂ ਮੇਰਾ ਵਲੌਗ ਦੇਖ ਕੇ ਆਉਂਦੇ ਹੈਗੇ ਆ। ਤੇ ਭਾਜੀ ਆਪਾਂ ਵੈਸੇ ਗੱਡੀ ਦਾ ਕੀ ਕੰਮ ਮਤਲਬ ਏ ਟੂ ਜ਼ੈਡ ਕੰਮ ਕਰਦੇ ਹੁੰਦੇ? ਹਾਂਜੀ ਹਾਂਜੀ। ਅਗਰ ਕਿਸੇ ਨੇ ਗੱਡੀ ਦਾ ਇੰਜਨ ਵੀ ਕਰਵਾਉਣਾ ਹੈਗਾ ਆ, ਜਿਹੜੀ ਮਰਜ਼ੀ ਗੱਡੀ ਦਾ, ਠੀਕ ਹੈ ਜੀ, ਉਹ ਵੀ ਕੰਮ ਹੋ ਜਾਊਗਾ। ਇਲੈਕਟ੍ਰੀਸ਼ਨ ਸੈਂਸਰਾਂ ਦਾ ਸਾਰਾ ਕੰਮ ਭਾਜੀ ਕਰਦੇ ਹੈਗੇ ਆ। ਤੁਹਾਨੂੰ ਭਾਜੀ ਦਾ ਮੈਂ ਮੋਬਾਈਲ ਨੰਬਰ ਦੁਬਾਰਾ ਥੱਲੇ ਸ਼ੋਅ ਕਰ ਦਿੰਦਾ ਹੈਗਾ ਆ। ਅਤੇ ਭਾਜੀ ਤਾਂ ਇੱਕ ਵਾਰੀ ਬੋਲ ਕੇ ਵੀ ਆਪਣਾ ਮੋਬਾਈਲ ਨੰਬਰ ਦੱਸ ਦਿੰਦੇ। ਭਾਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ ਇੱਕ ਵਾਰ। 9811557893। ਠੀਕ ਹੈ ਜੀ, ਭਾਜੀ ਨੇ ਆਪਣਾ ਮੋਬਾਈਲ ਨੰਬਰ ਵੀ ਦੱਸਤਾ ਹੈਗਾ ਆ। ਅਤੇ ਤੁਸੀਂ ਜਿਹੜੀ ਮਰਜ਼ੀ ਗੱਡੀ ਦਾ ਕੰਮ ਕਰਵਾਉਣਾ, ਉਹ ਟੋਇਟਾ ਹੋ ਗਈ, ਮਰੂਤੀ ਹੋ ਗਈ, ਹੰਡਈ ਹੋ ਗਈ, ਹੋਰ ਵੀ ਜਿਹੜੀ ਮਰਜ਼ੀ ਗੱਡੀ ਦੀ ਕੰਪਨੀ ਹੋਵੇ, ਤਾਂ ਤੁਸੀਂ ਇੱਥੇ ਗੱਡੀ ਦੀ ਸਰਵਿਸ ਵੀ ਕਰਵਾਉਣਾ ਵੋ, ਠੀਕ ਹੈ ਜੀ, ਕੋਈ ਵੀ ਕੰਮ ਹੋਵੇ ਤੁਸੀਂ ਜ਼ਰੂਰ ਇੱਥੇ ਕਰਵਾਈਓ। ਭਾਜੀ ਤੋਂ ਆ ਕੇ ਵਧੀਆ ਕੰਮ ਕਰਦੇ, ਤਾਂ ਅਸੀਂ ਵੀਡੀਓ ਦੇ ਵਿੱਚ ਵੈਸੇ ਦੇਖ ਵੀ ਲਿਆ ਹੈਗਾ ਕਿ ਭਾਜੀ ਦਾ ਕੰਮ ਤਸੱਲੀ ਬਖਸ਼ ਹੁੰਦਾ ਆ ਅਤੇ ਆਪਣੀ ਗੱਡੀ ਸਮਝ ਕੇ ਕੰਮ ਕਰਦੇ ਹੈਗੇ ਆ। ਓਕੇ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਭਾਜੀ ਗੱਡੀ ਦਾ ਕੰਮ ਕੀਤਾ। ਓਕੇ ਭਾਜੀ, ਓਕੇ ਜੀ, ਓਕੇ ਭਾਜੀ, ਓਕੇ ਜੀ, ਥੈਂਕ ਯੂ ਭਾਜੀ, ਤੁਹਾਡਾ ਬਹੁਤ ਬਹੁਤ ਭਾਜੀ। ਓਕੇ ਜੀ, ਜਾਣ ਦੇ ਆਪਣੀ ਤਿਆਰੀ ਆ ਜੀ, ਹੁਣ ਚਲੀਏ। ਚੰਗਾ ਭਾਜੀ, ਓਕੇ ਭਾਜੀ, ਓਕੇ ਜੀ, ਓਕੇ। ਅਤੇ ਆਪਾਂ ਹੁਣ ਚਲੀਏ ਘਰੇ। ਅਤੇ ਚੈਨਲ ਮੇਰੇ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ, ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਅੱਗੇ ਤੋਂ ਅੱਗੇ ਬਹੁਤ ਆਉਣੀਆਂ ਹੈਗੀਆਂ ਆ। ਅਤੇ ਨਾਲ ਤੁਹਾਨੂੰ ਬੈੱਲ ਦਾ ਆਪਸ਼ਨ ਦਿਖਾਈ ਦੇ ਰਿਹਾ ਹੋਣਾ, ਬੈੱਲ 'ਤੇ ਕਲਿੱਕ ਕਰ ਦਿਓ। ਅਤੇ ਅਗਰ ਤੁਸੀਂ ਮੇਰੇ ਵਲੌਗਸ ਦੇ ਅਪਡੇਟ ਪਹਿਲਾਂ ਜਾਣਨਾ ਚਾਹੁੰਦੇ ਆ ਤਾਂ ਫੋਲੋ ਕਰ ਲਿਓ ਮੈਨੂੰ ਇੰਸਟਾਗ੍ਰਾਮ ਦੇ ਉੱਤੇ। ਮੈਨੂੰ ਇੰਸਟਾਗ੍ਰਾਮ ਆਈ ਡੀ ਅੰਦਰ ਸ਼ੋਅ ਹੋ ਰਹੀ ਆ, ਠੀਕ ਹੈ ਜੀ, ਫਟਾਫਟ ਫੋਲੋ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਤੁਹਾਨੂੰ ਅਪਡੇਟ ਪਹਿਲਾਂ ਮਿਲ ਜਾ ਕਰੂਗੀ ਆਪਣਾ ਵਲੌਗ ਕਿਸ ਟੋਪਿਕ ਦੇ ਉੱਤੇ ਆ ਰਿਹਾ। ਓਕੇ ਜੀ, ਸਭ ਠੀਕ ਠਾਕ ਰਹੀਓ ਜੀ, ਤੰਦਰੁਸਤ ਆ, ਰੱਬ ਤੁਹਾਨੂੰ ਬਖਸ਼ੇ ਜੀ। ਬਾਏ ਬਾਏ, ਟੇਕ ਕੇਅਰ। ਆਹ ਦੇਖੋ ਜੀ, ਅੱਜ ਆਪਣੇ ਰੋਬੀ ਭਾਜੀ ਮਿਲੇ, ਕਿਆ ਬਾਤ ਹੈ ਭਾਜੀ। ਇਹ ਹੋ ਰੋਬੀ ਭਾਜੀ, ਆਹ ਨਾਲ ਵੇਖੋ ਜੀ ਬੰਦਾ ਕੌਣ ਬੈਠਾ ਹੈਗਾ, ਨਾਲ ਦਾ ਬੰਦਾ ਚੈੱਕ ਕਰੋ। ਉਹ ਦੇਖੋ ਪਿੱਛੇ ਜਿਹੜਾ ਬੰਦਾ ਬੈਠਾ ਆਪਣਾ ਹੈਗਾ ਪ੍ਰਭ ਨੂਰ। ਹੋ ਜਾਣ ਦੀ ਤਿਆਰੀ ਆਪਣੀ, ਟਾਈਮ ਇਸ ਟਾਈਮ ਤੁਸੀਂ ਦੇਖ ਸਕਦੇ ਹੈਗੇ ਆ 3:17 ਹੋ ਗਏ ਆ। ਅਤੇ ਗੱਡੀ ਆਪਾਂ ਕੱਢੀਏ ਬਾਹਰ,